इधर अगली बॉल करने के लिए नौजवान मोगे का हनी इधर कहते सामने डाले का बैट्समैन है लो अगली बॉल का सामना आओ बड़ी तगड़ी गेंद की है जबरदस्त अपील कैच आउट है एक विकेट का जो होर पतन होया है ओवर की समाप्ति 51 स्कोर है जी दो ओवर बाकी है तेईस स्कोर बाकी है जी दो ओवर तेईस स्कोर बाकी है बारह गेंदा च तेईस स्कोर बनाने हैं हर गेंद से दो दो स्कोर जरूरी है छे चौके चाहिए है ते छक्के जिहड़े चार ही चाहिए है हुण देखांगे भी अगली जिहड़ी गेंदबाजी की जिम्मेवारी किस नौजवान के मोढ़ियां ते है उधर घैंट सरदार कहिंदे बॉलिंग करन दे लई तैयार है मुंडे ने पहली गेंद से बाउंड्री मारी ते दूजी ते आउट होया इधर देखांगे भी अगली बॉल करन दे लई मोगे का नौजवान सिख सरदार खिडारी तैयार है इधर गुरसेवक गुड का भी धन्यवाद इतने पुजन से लो अगली बॉल नौजवान सामने कहते डाले का हो बड़ी तगड़ी गेंद की है लो कोई मौका नहीं स्कोर का गेंदा 11 ते स्कोर 23 लै भी हुण डाले की टीम नूं चौके ते छक्के की सख्त जरूरत है 11 गेंदा 23 स्कोर जिहड़े बाकी है 11 गेंदा ते 23 स्कोर इधर मोगे का नौजवान फिर अगली बॉल करन दे लई तैयार है ते सामने डाले वाला हो एक स्कोर जिहड़ा बड़ी आसानी दे नाल प्राप्त किया फील्डर मौजूद है 10 गेंदा 22 स्कोर जिहड़े बाकी है लो हुण डाले की टीम नूं चौके छक्कियां की सख्त जरूरत है ते उधर कहिंदे मोगे का नौजवान लगातार गेंदा जिहड़ियां तगड़ियां कर रहा है हो सिरे की गेंद की है मुंडे ने लो गेंदा जिहड़ियां लगातार डॉट हो रही है डाले की टीम नूं जितण दे लई लंबियां हिटां की जरूरत है लै भी डाले वालिया बाउंड्रिया की सख्त जरूरत है फिर जाके तेरी टीम इस मैच की जेतू होगी उधर देखो अगली बॉल नौजवान मोगे का फिर करने तैयार है इधर डाले का गभरू बैटिंग ते है हो शॉट पिच बाल है बाउंड्री लग चुकी है चार स्कोर जिहड़े इस नौजवान ने पल्ले दे विच आए है चार स्कोर जिहड़े आए है 56 56 स्कोर जिहड़े हो चुके हैं एन कहिंदे कुंडियां दे सिंग फसे हुए है बराबर का मैच खेडा जा रहा है दोनों टीमों का पूरा जोर लगा पिया है दोनों टीमों के 22 खिलाड़ी खेल रहे हैं बाइया के जी दिल की धड़कन है कदे अप होंगी है कदे डाउन होंगी है क्योंकि मैच कदे थोड़ा उधरली साइड जाता कदे उधरली साइड लो अगली गेंद मोगे का नौजवान फेर करेगा ये सामने डाले वाला है लै भी डाले वाला छक्के चौके के नाल ही कम लोट आना है फिर जाके तेरी टीम जित सकती है लो फील्डिंग भी थोड़ी तब्दीली है तो अगली बॉल का सामना इधर डाले का नौजवान खिलाड़ी है ओ फिर ऑफ साइड से बड़ा वधिया शॉट एक स्कोर का जिहड़ा इजाफा है वो डाले की टीम नूं प्राप्त होया है एक स्कोर का जिहड़ा होर वाधा होया है 17 स्कोर जिहड़े बाकी है इस गेम से छक्के की जरूरत है फिर लास्ट ओवर के 11 है जिहड़ा जायज जिहा स्कोर रह जाएगा हुण देखो अगली गेंद हो हैंड कहिंदे बाउंड्री आ गई है ऐ भी मंगा इसे बाउंड्री की जरूरत सी चार स्कोर आ गए ओवर की समाप्ति 61 स्कोर है जी 61 13 स्कोर जिहड़े बाकी है 6 गेंदा ते 13 इधर लास्ट ओवर 6 गेंदा 13 स्कोर चाहिए 6 गेंदा 13 स्कोर है लो देखो पहली गेंद फुल टॉस बाल मुंडे ने छक्का मार दिता बाउंड्री तो बाहर
पांच गेंदा सात स्कोर है ते मैच बड़ा दिलचस्प हो गया पांच गेंदा सात स्कोर है हुण तां डाले वालों सिंगल सिंगल का भी कम लोट आ जाना है हुण तां जी सिंगल सिंगल नाल भी मैच जित वाले पासे है चेज वाल है पर मोगे वाले गेंदा तकड़ा हो के कर गेंदा डॉट करनिया पैनिया टप्पा पाना पैना फिर जाके तेरी टीम जीतू होगी ਲੋ ਮੈਚ ਜੇ ਕਹਿੰਦੇ ਕੁੰਡੀਆਂ ਦੇ ਸਿੰਗ ਫਸ ਗਿਆ ਇਸ ਛੱਕੇ ਨੇ ਮੈਚ ਦਾ ਜਿਹੜਾ ਪਾਸਾ ਪਲਟ ਦਿੱਤਾ ਤੇਰਾ ਬੜਾ ਵੱਡਾ ਲੱਗ ਰਿਹਾ ਸੀ ਪਰ ਹੁਣ ਜਿਹੜੇ ਸੱਤ ਹੀ ਰਹਿ ਗਏ ਪੰਜ ਗੇਂਦਾ ਉਹ ਬੱਲੇ ਬਾਲ ਹਵਾ ਦੇ ਵਿੱਚ ਅਜੇ ਕੈਚ ਮਿਸ ਹੁੰਦਾ ਘਾਟਾ ਵੱਡਾ ਝੱਲਣਾ ਪੈਣਾ ਮੋਗੇ ਵਾਲਿਆਂ ਨੂੰ ਲੋ ਚਾਰ ਗੇਂਦਾ ਤੇ ਸਕੋਰ ਜਿਹੜੇ ਛੇ ਚਾਰ ਗੇਂਦਾ ਛੇ ਸਕੋਰ ਹੈ ਉਧਰ ਕਹਿੰਦੇ ਕੈਚ ਇੱਕ ਹੋਰ ਡ੍ਰੌਪ ਹੋਇਆ ਕਾਸਕੋ ਕ੍ਰਿਕਟ ਤਾਂ ਇੱਦਾਂ ਦੀ ਹੈ ਫੜ ਲਓ ਕੈਚ ਤਾਂ ਕਹਿ ਦਿੰਦੇ ਬਣ ਗਿਆ ਮੈਚ ਛੜਤਾ ਕੈਚ ਤਾਂ ਗਿਆ ਮੈਚ ਪਰ ਹੁਣ ਚਾਰ ਗੇਂਦਾ ਕਿ ਹਾਲੇ ਤਾਂ ਯਾਰ ਮੈਦਾਨ ਵਿੱਚ ਆ ਕੁਝ ਵੀ ਹੋ ਸਕਦਾ ਹਾਲੇ ਤਾਂ ਤੀਰ ਕਮਾਨ ਵਿੱਚ ਆ ਕੁਝ ਵੀ ਹੋ ਸਕਦਾ ਅਗਲੀ ਬਾਲ ਦਾ ਸਾਹਮਣਾ ਡਾਲੇ ਦਾ ਨੌਜਵਾਨ ਹੈ ਉਹ ਮੁੰਡੇ ਨੇ ਮੈਚ ਸੰਪੂਰਨ ਕਰਤਾ ਇੱਕ ਜ਼ੋਰਦਾਰ ਤਾੜੀ ਮਾਰ ਦਿਓ ਯਾਰ ਮੈਚ ਕਹਿੰਦੇ ਬੜਾ ਤਕੜਾ ਖੇਡਿਆ ਗਿਆ ਡਾਲੇ ਦੀ ਟੀਮ ਮੈਚ ਜਿੱਤ ਗਈ ਹੈ ਪਹਿਲਾਂ ਮੋਗੇ ਦੀ ਟੀਮ ਜਿੱਤੀ ਨਜ਼ਰ ਆ ਰਹੀ ਸੀ ਕਿ ਇਹ ਤਾਂ ਜਿੱਤ ਕੇ ਹਾਰ ਵਾਲੀ ਗੱਲ ਹੈ ਕਿ ਵਾਰਸਾ ਇੱਕ ਸਰਕਾਰ ਬਾਜੋ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ ਇਹ ਤਾਂ ਉਹ ਗੱਲ ਬਣ ਗਈ ਕੁਝ ਮਿੰਟ ਪਹਿਲਾਂ ਮੋਗੇ ਦੀ ਟੀਮ ਸਾਰੇ ਕਹਿ ਰਹੇ ਸੀ ਵੀ ਜਿੱਤ ਗਈ ਹੈ ਪਰ ਹੁਣ ਡਾਲੀ ਦੀ ਟੀਮ ਨੂੰ ਕੰਗਰੈਚੁਲੇਸ਼ਨਸ ਵਧਾਈਆਂ ਬੈਸਟ ਆਫ ਲੱਕ ਤੇ ਇਧਰ ਕਹਿੰਦੇ ਮੋਗੇ ਦੀ ਟੀਮ ਦਾ ਟੂਰਨਾਮੈਂਟ ਖੇਡਣ ਦੇ ਧੰਨਵਾਦ ਹੈ ਅਗਲਾ ਮੈਚ ਹੈ ਜਲਦੀ ਸ਼ੁਰੂ ਕਰ ਦਿਓ ਜੀ ਬੇਨਤੀ ਹੈ ਘੋਲੀਆ ਤੇ ਘੋਗਾ ਕਲੱਬ ਮੋਗਾ ਮੈਨ ਆਫ ਦਾ ਮੈਚ ਜੋਤ ਹੈ ਜੀ ਜੋਤ ਮੈਨ ਆਫ ਦਾ ਮੈਚ ਸੈਕਿੰਡ ਸੈਮੀਫਾਈਨਲ ਸ਼ੁਰੂ ਹੋਣ ਜਾ ਰਿਹਾ ਤੇ ਉਧਰ ਡ੍ਰਿਜ਼ਲਿੰਗ ਡੇ ਵੀ ਹੈ ਬੂੰਦਾਬਾਂਦੀ ਹੋ ਰਹੀ ਹੈ ਪਰ ਕੋਈ ਗੱਲ ਨਹੀਂ ਜਦੋਂ ਨਿੱਕੇ ਨਿੱਕੇ ਹੁੰਦੇ ਸੀ ਬੱਦਲਾਂ 'ਚ ਧੁੱਪ 'ਚ ਜਦੋਂ ਬੱਦਲ ਜੋਗੇ ਮੀਂਹ ਪੈਣਾ ਤਾਂ ਬਜ਼ੁਰਗਾਂ ਨੇ ਕਹਿ ਦੇਣਾ ਵੀ ਗਿੱਦੜ ਗਿੱਦੜੀ ਦਾ ਵਿਆਹ ਹੋ ਰਿਹਾ ਪਤਾ ਨਹੀਂ ਵਿਆਹ ਹੋ ਰਿਹਾ ਕਿ ਹੋਰ ਕੁਛ ਹੋ ਰਿਹਾ ਦੂਜਾ ਸੈਮੀਫਾਈਨਲ ਜਿਹੜਾ ਮੈਚ ਹੈ ਉਹ ਸ਼ੁਰੂ ਹੋਣ ਜਾ ਰਿਹਾ ਘੋਗਾ ਕਲੱਬ ਮੋਗਾ ਤੇ ਘੋਲੀਆ ਐਨ ਸਿਰੇ ਦਾ ਮੈਚ ਹੈ ਅਜੇ ਹੁਣੀ ਗੁਰਮੁਖ ਹੁਣੀ ਗੈਰੀ ਹੁਣੀ ਘੋਗੇ ਹੁਣੀ ਐਨ ਕਹਿੰਦੇ ਟੌਪ ਦੇ ਖਿਡਾਰੀ ਹੈ ਦਾਰਾਪੁਰ ਦਾ ਟੂਰਨਾਮੈਂਟ ਇਸ ਟੀਮ ਨੇ ਜਿੱਤਿਆ ਜਿਸ ਟੀਮ ਜਿਸ ਟੂਰਨਾਮੈਂਟ ਦੇ ਸਾਰੇ ਪੰਜਾਬ ਦੇ ਲੈ ਵੀ 365 ਵਾਲੇ ਮਾੜਾ ਜਿਹਾ ਕੈਮਰਾ ਆਪਦਾ ਢੱਕ ਲਓ ਕਣੀਆਂ ਡਿੱਗਣ ਲੱਗ ਪਈਆਂ ਕਹਿੰਦੇ ਦਾਰਾਪੁਰ ਦੇ ਕ੍ਰਿਕਟ ਟੂਰਨਾਮੈਂਟ ਦੇ ਮੋਗੇ ਦੀ ਟੀਮ ਆਹ ਟੀਮ ਜੇਤੂ ਰਹੀ ਹੈ ਜਿਸ ਟੂਰਨਾਮੈਂਟ ਦੇ ਸਾਰੇ ਕਾਸਕੋ ਦੇ ਸਟਾਰ ਖੇਡੇ ਚਾਹੇ ਤਲਵਿੰਦਰ ਸੋਸਣ ਵਾਲਾ ਆਸ਼ੂ ਕੋਠੇ ਪੋਨੇ ਵਾਲਾ ਸੱਤੂ ਅਜਨੇਰ ਵਾਲਾ ਐਨ ਕਹਿੰਦੇ ਸਿਰੇ ਦੇ ਖਿਡਾਰੀ ਪੰਪ ਗਿੱਦੜ ਬਾਹੇ ਵਾਲਾ ਕਾਪਾ ਫੁੱਲੋ ਖੇੜੀ ਵਾਲਾ ਸਾਰੇ ਸੁਪਰ ਸਟਾਰ ਉਸ ਟੂਰਨਾਮੈਂਟ ਦੇ ਖੇਡੇ ਪਰ ਆਹ ਟੀਮ ਨੇ ਉਹ ਟੂਰਨਾਮੈਂਟ ਜਿੱਤਿਆ ਡਾਲੇ ਦੀ ਟੀਮ ਨੂੰ ਬੇਨਤੀ ਹੈ ਵੀ ਜਲਦੀ ਲੈਗ ਅੰਪਾਇਰ ਵੀ ਆ ਜਾਓ ਸਟੇਟ ਵੀ ਆ ਜਾਓ ਡਾਲੇ ਵਾਲੇ ਦੋ ਅੰਪਾਇਰ ਆ ਜਾਣ ਹਿੱਤੇ ਬਾਈ ਅੰਪਾਇਰ ਭੇਜ ਦੇ ਦੋ ਜਲਦੀ ਦੇ ਨਾਲ ਡਾਲੇ ਵਾਲੇ ਹਿੱਤੇ ਨੂੰ ਬੇਨਤੀ ਵੀ ਜਲਦੀ ਅੰਪਾਇਰ ਭੇਜ ਦੇਵੇ ਜੇ ਬਈ ਮੀਂਹ ਪੈ ਗਿਆ ਕਮੇਟੀਆਂ ਦੀ ਫਿਰ ਟੂਰਨਾਮੈਂਟ ਕੋਈ ਗੱਲ ਨਹੀਂ ਦਿਲ ਰੱਖੋ ਸਾਨੂੰ ਵੀ ਪਤਾ ਕਿਉਂਕਿ ਹੁਣ ਤਾਂ ਡਾਲੇ ਵਾਲੇ ਫਾਈਨਲ 'ਚ ਪੁੱਜ ਗਏ ਆ ਤੇ ਇੱਧਰ ਮੋਗੇ ਵਾਲਿਆਂ ਦਾ ਵੀ ਹੱਥ ਹੀ ਨਾ ਗਿਆ ਪੂਛ ਹੀ ਰਹਿੰਦੀ ਹੈ ਪਰ ਘੋਲੀਏ ਦੀ ਟੀਮ ਨੇ ਵੀ ਵੱਡੀਆਂ ਟੀਮਾਂ ਹਰਾ ਦੀਆਂ ਜਿੱਦਾਂ ਘੱਲਾ ਨੂੰ ਹਰਾਇਆ ਸਮਾਧ ਭਾਈ ਨੂੰ ਹਰਾਇਆ ਵਧੀਆ ਟੀਮਾਂ ਘੋਲੀਏ ਦੀ ਜਿਹੜੀ ਟੀਮ ਨੇ ਹਰਾਈਆਂ ਹੁਣ ਸੈਮੀ ਫਾਈਨਲ ਮੈਚ ਹੈ ਇੱਧਰ ਮੋਗੇ ਦੀ ਟੀਮ 'ਚ ਸਾਰੇ ਸਟਾਰ ਖੇਡ ਰਹੇ ਆ ਸਾਰੇ ਆਲਰਾਊਂਡਰ ਪਲੇਅਰ ਹੈ ਚਾਹੇ ਗੈਰੀ ਹੈ ਚਾਹੇ ਗੁਰਮੁਖ ਹੈ ਚਾਹੇ ਘੋਗਾ ਅਜੇ ਸਾਰੇ ਵੀਰ
ਜੇ ਇੱਕ ਇਨਿੰਗ ਦੀ ਸਮਾਪਤੀ ਹੋ ਗਈ ਦੂਸਰੀ ਇਨਿੰਗ ਚੱਲ ਪਈ ਫਿਰ ਤਾਂ ਮੈਚ ਉੱਥੇ ਸਟਾਰਟ ਹੋ ਜਾਣਾ ਤੇ ਜੇ ਇੱਕ ਜਾਂ ਦੋ ਤਿੰਨ ਓਵਰਾਂ 'ਚ ਮੀਂਹ ਆਉਂਦਾ ਅਸੀਂ ਤਾਂ ਦੁਆ ਕਰਦੇ ਤੁਸੀਂ ਵੀ ਕਰੋ ਵੀ ਨਾ ਹੀ ਆਵੇ ਫਿਰ ਮੈਚ ਨਵੇਂ ਸਿਰੋਂ ਚੱਲੂਗਾ ਜੀ ਦੋਨੋਂ ਟੀਮਾਂ ਨੋਟ ਕਰ ਲੈਣ ਅੰਪਾਇਰ ਆਜਣ ਹਿੱਤੇ ਬਾਈ ਅੰਪਾਇਰ ਭੇਜ ਦਿਓ ਯਾਰ ਦੋ ਆ ਗਏ ਬਸ ਠੀਕ ਹੈ ਥੈਂਕ ਯੂ ਮਿਹਰਬਾਨੀ ਲਓ ਇੱਧਰ ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਅਮਰਤ ਜੋਲ ਕਿੱਥੇ ਵੀਰੇ ਦੋਵੇਂ ਟੀਮਾਂ ਨੋਟ ਕਰ ਲੈਣ ਵੀਰੇ ਜੈ ਜੇ ਤਾਂ ਵੀਰੇ ਮੈਚ ਚਲੋ ਆਪਣਾ ਕਹਿੰਦੇ ਨਾ ਰੁਕੇ ਜੇ ਰੁਕ ਗਿਆ ਜੇ ਤਾਂ ਵੀਰੇ ਅੱਜ ਦੇ ਦਿਨ ਜੀ ਦੁਬਾਰਾ ਸਟਾਰਟ ਹੋਇਆ ਫਿਰ ਤਾਂ ਉੱਥੋਂ ਸਟਾਰਟ ਹੋਊਗਾ ਜੇ ਪੋਸਟਪੋਨ ਹੋ ਗਿਆ ਕੱਲ੍ਹ ਤੇ ਪਰਸੋਂ ਤੇ ਚੌਥੇ ਤੇ ਫਿਰ ਨਵੇਂ ਸ਼ੁਰੂ ਵੀਰੇ ਇਹ ਦੋਵੇਂ ਟੀਮਾਂ ਨੋਟ ਕਰ ਲਓ ਵੀਰੇ ਲਾਟ ਸੀਨ ਵਾਲੀ ਕਮੇਟੀ ਦਾ ਚਲੋ ਵੇਖਿਆ ਕਿ ਪਹਿਲਾ ਸਾਈਨਲ ਕਹਿੰਦੇ ਡਾਲੇ ਦੀ ਟੀਮ ਨੇ ਜਿੱਤਿਆ ਐਨ ਸਰੇ ਦਾ ਮੈਚ ਤੇ ਆ ਵੇਖਿਆ ਕਿ ਜੀ ਕਹਿੰਦੇ ਦੂਜਾ ਸੈਮੀਫਾਈਨਲ ਮੈਚ ਕਹਿੰਦੇ ਮੋਗਾ ਵਾਰਸ ਜੀ ਘੋਲਿਆ ਕਲ ਐਨ ਕਹਿੰਦੇ ਸਿਰੇ ਦਾ ਮੈਚ ਪਾਏ ਪਾਏ ਓਵਰ ਦਾ ਤੇ ਪਹਿਲੀ ਵਾਰ ਕਹਿੰਦੇ ਆ ਕਹਿੰਦੇ ਗੈਰੀ ਵੇਖਾਂਗੇ ਮੋਗੇ ਵਾਲਾ ਐਨ ਸਿਰੇ ਦੀ ਵਾਰ ਕਰਕੇ ਆਪਣੀ ਟੀਮ ਦੇ ਲਈ ਪਹਿਲੀ ਵਾਰ ਵੇਖਿਆ ਖੇਡ ਦੇ ਮੈਦਾਨ ਵਿੱਚ ਕਹਿੰਦੇ ਡਾਊਟ ਹੋ ਚੁੱਕੀ ਹੈ ਹੁਣ ਵੇਖਿਆ ਕਿ ਸਾਹਮਣਾ ਕਹਿੰਦੇ ਜੱਸੀ ਕਰਦਾ ਘੋਲੀਏ ਵਾਲਾ ਕਹਿੰਦੇ ਕੁਆਟਰ ਫਾਈਨਲ ਮੈਚ ਵਿੱਚ ਮੁੰਡੇ ਨੇ ਐਨ ਪੂਰੀ ਟੌਪ ਦੀ ਬੈਟਿੰਗ ਕੀਤੀ ਆਪਣੀ ਟੀਮ ਦੇ ਲਈ ਤੇ ਇਸ ਮੈਚ ਵਿੱਚ ਵੇਖਿਆ ਕਿ ਕਿਹੋ ਜਿਹਾ ਕਮਾਲ ਕਰੇਗਾ ਆ ਕਹਿੰਦੇ ਜੀ ਜੱਸੀ ਘੋਲੀਏ ਵਾਲਾ ਤੇ ਸਾਹਮਣੇ ਕਹਿੰਦੇ ਅਗਲੀ ਬਾਲ ਫਿਰ ਕਹਿੰਦੇ ਆ ਵੇਖਿਆ ਕਿ ਗੈਰੀ ਜੀ ਦੇ ਖੇਡਿਆ ਹੋਇਆ ਸ਼ਾਟ ਤੇ ਕਹਿੰਦੇ ਜੀ ਜੱਸੀ ਫੜਿਆ ਗਿਆ ਪਰ ਕਹਿੰਦੇ ਬਾਲ ਅੰਪਾਇਰ ਸਾਹਿਬ ਨੋ ਪਰ ਕਹਿੰਦੇ ਗੱਲ ਇੱਥੇ ਆ ਕੇ ਖੜਦੀ ਹੈ ਆ ਕਹਿੰਦੇ ਜੀ ਬਾਲ ਨੋ ਹੋ ਗਈ ਹੈ ਆ ਕਹਿੰਦੇ ਜੀ ਬਾਲ ਨੋ ਹੋ ਗਈ ਹੈ ਬਾਲ ਜਿਹੜੀ ਨੋ ਹੋ ਗਈ ਹੈ ਲਓ ਜੀ ਵੇਖਾਂਗੇ ਵੀ ਕਹਿੰਦੇ ਹਾਂ ਵੀਰੇ ਠੀਕ ਹੈ ਕੋਈ ਲਓ ਜੀ ਬਾਲ ਕਹਿੰਦੇ ਨੋ ਹੋ ਚੁੱਕੀ ਹੈ ਸਾਹਮਣੇ ਵੇਖਾਂਗੇ ਅਗਲੀ ਬਾਲ ਫਿਰ ਕਹਿੰਦੇ ਆਹ ਕਹਿੰਦੇ ਸਿਰੇ ਦੀਆਂ ਜ਼ਰੂਰ ਵਾਲਾ ਕਰਦਾ ਹੈ ਆਹ ਕਹਿੰਦੇ ਜੀ ਗੈਰੀ ਭੁੱਲਰ ਪਰਿਵਾਰ ਦਾ ਵੇਖਾਂਗੇ ਵੀ ਐਨ ਕਹਿੰਦੇ ਪੂਰੀ ਟੌਪ ਦੀ ਬਾਲ ਕਰਕੇ ਆਪਣੀ ਟੀਮ ਦੇ ਲਈ ਇਹ ਵੀ ਕਹਿੰਦੇ ਕਾਸਗੋਟ ਦਾ ਵਧੀਆ ਪਲੇਅਰ ਹੈ ਐਨ ਕਹਿੰਦੇ ਸਿਰੇ ਦੀਆਂ ਬਾਲਾਂ ਕਰਦਾ ਹੈ ਦਾਰਾਪੁਰ ਦੇ ਕੱਪ ਦਾ ਕਹਿੰਦੇ ਬੈਸਟ ਬਾਲਰ ਦਾ ਖਿਤਾਬ ਮਿਲਿਆ ਕਹਿੰਦੇ ਫੈਨ ਦਾ ਜੇਤੂ ਬਣਿਆ ਕਹਿੰਦੇ ਗੈਰੀ ਭੁੱਲਰ ਪਰਿਵਾਰ ਦਾ ਵੇਖਾਂਗੇ ਫਿਰ ਕਹਿੰਦੇ ਸਿਰੇ ਦੀ ਬਾਲ ਇਹ ਨੌਜਵਾਨ ਦੀ ਸੈਟਰ ਕਹਿੰਦੇ ਇੰਡੀਆ ਟੀਮ ਦੀ ਕੈਪਟਨ ਹੈ ਕਹਿੰਦੇ ਹਰਮਨਪ੍ਰੀਤ ਕੌਰ ਭੁੱਲਰ ਕਹਿੰਦੇ ਵੱਡੀ ਮਾਣ ਵਾਲੀ ਗੱਲ ਹੈ ਜ਼ਿਲ੍ਹੇ ਮੋਗੇ ਦੇ ਲਈ ਆਹ ਨੌਜਵਾਨ ਦੀ ਸੈਟਰ ਕਹਿੰਦੇ ਇੰਡੀਆ ਦੀ ਕ੍ਰਿਕਟ ਟੀਮ ਦੀ ਕੈਪਟਨ ਹੈ ਕਹਿੰਦੇ ਵੱਡੀ ਮਾਣ ਵਾਲੀ ਗੱਲ ਹੈ ਕਾਟਕੋ ਵੇਖਾਂਗੇ ਵੀ ਇਧਰਲੇ ਪਾਸੇ ਮੋਗੇ ਜ਼ਿਲ੍ਹੇ ਲਈ ਸਾਹਮਣੇ ਅਗਲੀ ਬਾਲ ਫਿਰ ਗੈਰੀ ਦੀ ਤੇ ਕਹਿੰਦੇ ਇੱਕ ਹੋਰ ਬਾਲ ਦੌੜ ਤੇ ਬਾਏ ਦਾ ਇੱਕ ਰਨ ਆ ਗਿਆ ਲਓ ਵੇਖਾਂਗੇ ਵੀ ਇੱਕ ਕਹਿੰਦੇ ਬਾਏ ਦਾ ਰਨ ਆ ਗਿਆ ਲੈ ਵੀ ਨੌਜਵਾਨਾਂ ਦੀਪੀ ਸਾਹਿਬ ਕਹਿੰਦੇ ਤਕੜਾ ਹੋ ਕੇ ਖੇਡਣਾ ਪੈਣਾ ਜੇ ਮੈਚ ਨੂੰ ਜਿੱਤਣਾ ਹੈ ਜੇ ਨੌਜਵਾਨਾਂ ਨੂੰ ਫਾਈਨਲ ਦੇ ਵਿੱਚ ਪ੍ਰਵੇਸ਼ ਕਰਨਾ ਤਾਂ ਕਹਿੰਦੇ ਖੇਡਣਾ ਤਕੜਾ ਹੋ ਕੇ ਪਵੇਗਾ ਗੱਲਾਂ ਕਹਿੰਦੇ ਜੀ ਚੌਕੇ ਛੱਕਿਆ ਨਾ ਕਰਨੀਆਂ ਪੈਣਗੀਆਂ ਹੁਣ ਵੇਖਾਂਗੇ ਵੀ ਸਾਹਮਣੇ ਕਹਿੰਦੇ ਅਗਲੀ ਬਾਲ ਫਿਰ ਕਹਿੰਦੇ ਆ ਗੈਰੀ ਮੋਗੇ ਵਾਲਾ ਕਰੇਗਾ ਗੈਰੀ ਮੋਗੇ ਵਾਲਾ ਕਹਿੰਦੇ ਅਗਲੀ ਬਾਲ ਕਰੇਗਾ ਤੇ ਸਾਹਮਣਾ ਵੇਖਾਂਗੇ ਇਸੇ ਪਿੰਡ ਦਾ ਜੰਪਲ ਕਹਿੰਦੇ ਦੀਪੀ ਸ਼ਰਮਾ ਪਰਿਵਾਰ ਦਾ ਵੇਖਾਂਗੇ ਸਾਹਮਣਾ ਕਰ ਰਿਹਾ ਪਰ ਬਾਲ ਜਿਹੜੀ ਕਹਿੰਦੇ ਇੱਕ ਹੋਰ ਡਾਊਟ ਹੋ ਗਈ ਹੈ ਐਨ ਸਿਰੇ ਦੀਆਂ ਬਾਲਾਂ ਕਰੀ ਜਾਂਦਾ ਆਪਣੀ ਟੀਮ ਲਈ ਆ ਕਹਿੰਦੇ ਜੀ ਗੈਰੀ ਭੁੱਲਰ ਪਰਿਵਾਰ ਦਾ ਐਨ ਕਹਿੰਦੇ ਸਿਰੇ ਦੀਆਂ ਬਾਲਾਂ ਕਰਦਾ ਹੈ ਹੁਣ ਵੇਖਾਂਗੇ ਵੀ ਕਹਿੰਦੇ ਲਓ ਜੀ ਇੱਕ ਬਾਲ ਬਾਕੀ ਆਪਣੇ ਓਰ ਦੀ ਲਾਸਟ ਬਾਲ ਕਰ ਲਈ ਆ ਕਹਿੰਦੇ ਇਹਦੇ ਨਾਲ ਹੀ ਓਵਰ ਦੀ ਸਮਾਪਤੀ ਤੇ ਵੀਰੇ ਕਿੰਨੇ ਰਨ ਹੈ ਦੋ ਲਓ ਜੀ ਦੋ ਰਨ ਇੱਕ ਓਵਰ ਦੀ ਸਮਾਪਤੀ ਤੇ ਹੁਣ ਵੇਖਾਂਗੇ ਵੀ ਰਨ ਕਹਿੰਦੇ ਦੋ ਆ ਉਧਰਲੇ ਪਾਸੇ ਰੱਬ ਵੀ ਕਹਿੰਦੇ ਛੇੜਖਾਨੀਆਂ ਕਰਦਾ ਹੈ ਇਹ ਗੱਲ ਹੋ ਗਈ ਨਾ
ਲਓ ਜੀ ਅਗਲਾ ਵੇਖਾਂਗੇ ਵੀ ਕਹਿੰਦੇ ਜੈ ਮੋਗੇ ਵਾਲਾ ਆ ਵੇਖਾਂਗੇ ਜੀ ਅਗਲਾ ਔਰ ਕਹਿੰਦੇ ਜੈ ਤੇ ਪਹਿਲੀ ਬਾਲ ਵੇਖਾਂਗੇ ਵੀ ਡਾਟ ਹੋ ਚੁੱਕੀ ਹੈ ਲੈ ਵੀ ਜੱਸੀ ਜਾ ਨੌਜਵਾਨਾਂ ਕਹਿੰਦੇ ਵੀ ਜਿਵੇਂ ਕੁਆਟਰ ਫਾਈਨਲ ਦੇ ਵਿੱਚ ਖੇਡਿਆ ਸੀ ਬੈਟਿੰਗ ਕਹਿੰਦੇ ਉਦਾਂ ਹੀ ਕਰਨੀ ਪਵੇਗੀ ਇਸ ਮੈਚ ਦੇ ਵਿੱਚ ਵੀ ਬੈਟਿੰਗ ਕਹਿੰਦੇ ਉਦਾਂ ਦੀ ਕਰਨੀ ਪਵੇਗੀ ਗੱਲਾਂ ਕਹਿੰਦੇ ਚੌਕੇ ਛੱਕਿਆਂ ਨਾਲ ਕਰਨੀਆਂ ਪੈਣਗੀਆਂ ਜੇ ਤੂੰ ਮੈਚ ਨੂੰ ਜਿੱਤਣਾ ਹੁਣ ਵੇਖਾਂਗੇ ਵੀ ਕਹਿੰਦੇ ਲਾਸਟ ਓਵਰ ਪਾਵਰ ਪਲੇ ਦਾ ਖੇਡਿਆ ਜਾ ਰਿਹਾ ਦੂਜਾ ਓਵਰ ਕਹਿੰਦੇ ਪਾਵਰ ਪਲੇ ਦਾ ਲਾਸਟ ਓਵਰ ਹੈ ਤੇ ਸਾਹਮਣੇ ਵੇਖਾਂਗੇ ਵੀ ਅਗਲੀ ਬਾਲ ਕਰਨ ਲਈ ਆ ਕਹਿੰਦੇ ਜੈ ਵੇਖਾਂਗੇ ਮੋਗੇ ਵਾਲਾ ਬਾਲ ਕਰਦਾ ਸੋਹਣਾ ਸ਼ਾਟ ਵੇਖਾਂਗੇ ਖੇਡਿਆ ਕਹਿੰਦੇ ਆ ਜੱਸੀ ਨੇ ਪਰ ਰਨ ਕਹਿੰਦੇ ਇੱਕ ਹੀ ਹੈ ਜੀ ਲਓ ਇੱਕ ਰਨ ਦਾ ਵਾਧਾ ਜੱਸੀ ਨੇ ਕੀਤਾ ਆਪਣੀ ਟੀਮ ਦੇ ਲਈ ਸੋਹਣਾ ਮੈਚ ਕਹਿੰਦੇ ਦੂਜਾ ਸੈਮੀ ਫਾਈਨਲ ਮੈਚ ਹੈ ਪੂਰਾ ਟੌਪ ਦਾ ਖੇਡਿਆ ਜਾ ਰਿਹਾ ਦੋਨਾਂ ਟੀਮਾਂ ਦੇ ਦਰਮਿਆਨ ਹੁਣ ਵੇਖਾਂਗੇ ਵੀ ਅਗਲੀ ਬਾਲ ਫਿਰ ਕਹਿੰਦੇ ਜੈ ਕਰੇਗਾ ਮੋਗੇ ਵਾਲਾ ਮੋਗਾ ਵੀ ਕਹਿੰਦੇ ਪੂਰੀ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹੈ ਚਾਹੇ ਕਹਿੰਦੇ ਗਾਇਕੀ ਦੇ ਖੇਤਰ ਵਿੱਚ ਕਰ ਲਈਏ ਚਾਹੇ ਖਿਡਾਰੀਆਂ ਦੇ ਖੇਤਰ ਵਿੱਚ ਕਹਿੰਦੇ ਚਾਰੇ ਪਾਸੇ ਕਹਿੰਦੇ ਮੋਗੇ ਦਾ ਵੀ ਨਾਮ ਚੱਲਦਾ ਹੁਣ ਵੇਖਾਂਗੇ ਉਸੇ ਧਰਤੀ ਦਾ ਕਹਿੰਦੇ ਆ ਵੇਖਾਂਗੇ ਵੀ ਜੈ ਅਗਲੀ ਬਾਲ ਕਰਨ ਦੇ ਲਈ ਵਾਧਾ ਹੈ 22 ਗਜ ਦੀ ਪਿੱਚ ਸਾਹਮਣੇ 2.5 ਫੁੱਟ ਦਾ ਬੱਲਾ ਲੈ ਕੇ ਆ ਕਹਿੰਦੇ ਜੀ ਦੀਪੀ ਕੋਲੀਆ ਵਾਲਾ ਪਰ ਬਾਲ ਕਹਿੰਦੇ ਇੱਕ ਹੋਰ ਡਾਟ ਹੋ ਗਈ ਹੈ ਹੁਣ ਵੇਖਾਂਗੇ ਵੀ ਕਹਿੰਦੇ ਇੱਕ ਹੋਰ ਬਾਲ ਡਾਟ ਹੋ ਗਈ ਹੈ ਕਿ ਕਿਤਾਬ ਤਾਂ ਹਰ ਇੱਕ ਨੂੰ ਮਿਲ ਜਾਂਦੀ ਪਰ ਪੜ੍ਹਨਾ ਔਖਾ ਏ ਬਈ ਮੰਜ਼ਲ ਵੀ ਰੱਬ ਦੇ ਦਿੰਦਾ ਪਰ ਚੜ੍ਹਨਾ ਔਖਾ ਏ ਕਿ ਜਿਹੜਾ ਧਰਤੀ ਨੂੰ ਭੁੱਲ ਜਾਂਦਾ ਹੈ ਉਹ ਟਿਕਦਾ ਨਹੀਂ ਅਸਮਾਨ ਦੇ ਵਿੱਚ ਚਿਰ ਬਾਲਾ ਕਿ ਨਾਮ ਜੱਗ ਤੇ ਬਣਾਉਣਾ ਨਹੀਂ ਸਿਖਾਲਾ ਹੁਣ ਵੇਖਾਂਗੇ ਵੀ ਸਾਹਮਣੇ ਅਗਲੀ ਬਾਲ ਫਿਰ ਕਹਿੰਦੇ ਜੈ ਮੋਗੇ ਵਾਲੇ ਦੀ ਤੇ ਬਾਲ ਜਿਹੜੀ ਵਾਈਡ ਹੋ ਗਈ ਹੈ ਇੱਕ ਐਕਸਟਰਾ ਰਨ ਦਾ ਵਾਧਾ ਵੇਖਾਂਗੇ ਆ ਕਹਿੰਦੇ ਘੋੜੀਏ ਦੀ ਟੀਮ ਲਈ ਹੋ ਗਿਆ ਇੱਕ ਐਕਸਟਰਾ ਰਨ ਦਾ ਵਾਧਾ ਨਾਲ ਹੀ ਗੁਰਤੇਜ ਠੇਕੇਦਾਰ ਜੀ ਦਾ ਇੱਥੇ ਪਹੁੰਚੋ ਤੇ ਧੰਨਵਾਦ ਕਰਦੇ ਹਾਂ ਗੁਰਤੇਜ ਠੇਕੇਦਾਰ ਜੀ ਦਾ ਉਹ ਸਾਹਮਣੇ ਵੇਖਾਂਗੇ ਆ ਕਹਿੰਦੇ ਜੀ ਦੀਪੀ ਵੀ ਆਊਟ ਹੋ ਗਿਆ ਆ ਕਹਿੰਦੇ ਦੀਪੀ ਵੀ ਆਊਟ ਹੈ ਤੇ ਨੈਕਸਟ ਬੈਟਸਮੈਨ ਵੇਖਾਂਗੇ ਵੀ ਕਹਿੰਦੇ ਰਾਜਵੀਰ ਸਿੰਘ ਇਹ ਨੌਜਵਾਨ ਕਹਿੰਦੇ ਹਰ ਫਾਰਮਰ ਦਾ ਭੁਲੇਖਾ ਪਾਉਂਦਾ ਹੈ ਜੇ ਦੂਰੋਂ ਵੇਖੀਏ ਤਾਂ ਕਹਿੰਦੇ ਹਰ ਫਾਰਮਰ ਦਾ ਭੁਲੇਖਾ ਪਾਉਂਦਾ ਹੈ ਆ ਵੇਖਾਂਗੇ ਵੀ ਕਹਿੰਦੇ ਰਾਜਵੀਰ ਘੋਲੀਏ ਵਾਲਾ ਨੈਕਸਟ ਬੈਟਸਮੈਨ ਆਇਆ ਹੈ ਤੇ ਬਾਲ ਕਹਿੰਦੇ ਜੈ ਨੇ ਕਰਦੀਆਂ ਸਾਹਮਣਾ ਵੇਖਾਂਗੇ ਵੀ ਰਾਜਵੀਰ ਨੇ ਕਰਨਾ ਲੈ ਵੀ ਰਾਜਵੀਰ ਸਿੰਘ ਨੌਜਵਾਨਾਂ ਹੁਣ ਤੈਨੂੰ ਕਹਿੰਦੇ ਤਕੜਾ ਹੋ ਕੇ ਖੇਡਣਾ ਪਵੇਗਾ ਹੁਣ ਵੇਖਾਂਗੇ ਵੀ ਸਾਰਾ ਕਹਿੰਦੇ ਦਾਓ ਦਮਾਰ ਕਹਿੰਦੇ ਤੇਰੇ ਤੇ ਤੇਰੇ ਉੱਪਰ ਹੈ ਹੁਣ ਵੇਖਾਂਗੇ ਵੀ ਸਾਹਮਣੇ ਅਗਲੀ ਬਾਲ ਫਿਰ ਕਹਿੰਦੇ ਮੋਗੇ ਵਾਲੇ ਜੈ ਨੇ ਕਰ ਰਹੀਆਂ ਭਾਰੀ ਥਰੀਆ ਲੈਫਟ ਹੈਂਡ ਬਾਲਰ ਖੇਡਦੇ ਮੈਦਾਨ ਦੇ ਵਿੱਚ ਤੇ ਸਾਹਮਣੇ ਕਹਿੰਦੇ ਰਾਜਵੀਰ ਪਰ ਸਿਰੇ ਦੀ ਬਾਲ ਆ ਕਹਿੰਦੇ ਜੈ ਆਪਣੀ ਟੀਮ ਲਈ ਕਰ ਗਿਆ ਹਜੇ ਤਾਂ ਕਹਿੰਦੇ ਕੋਈ ਵਧੀਆ ਸ਼ਾਟ ਵੇਖਣ ਨੂੰ ਨਹੀਂ ਮਿਲਿਆ ਘੋਲੀਏ ਦੀ ਟੀਮ ਵੱਲੋਂ ਹਜੇ ਤਾਂ ਕਹਿੰਦੇ ਜੀ ਕੋਈ ਵਧੀਆ ਸ਼ਾਟ ਵੇਖਣ ਨੂੰ ਨਹੀਂ ਮਿਲਿਆ ਘੋਲੀਏ ਦੀ ਟੀਮ ਵੱਲੋਂ ਲੈ ਵੀ ਨੌਜਵਾਨਾਂ ਗੱਲਾਂ ਚੌਕੇ ਛੱਕਿਆਂ ਨਾਲ ਕਰਨੀਆਂ ਪੈਣੀਆਂ ਜੇ ਮੈਚ ਨੂੰ ਜਿੱਤਣਾ ਤਾਂ ਗੱਲਾਂ ਕਹਿੰਦੇ ਚੌਕੇ ਛੱਕਿਆਂ ਨਾਲ ਕਰਨੀਆਂ ਪੈਣਗੀਆਂ ਤੇ ਸਾਹਮਣੇ ਵੇਖਾਂਗੇ ਉਹ ਆਸ਼ਮਨੀ ਕੋਈ ਨਗੌਰੀ ਕਹਿੰਦਾ ਕੋਈ ਆਸ਼ਮਨੀ ਕਹਿੰਦਾ ਪਰ ਇਹ ਡਾਲੇ ਵਾਲਾ ਹੈ ਕਿ ਸਰਾ ਹੀ ਚੀਜ਼ ਹੈ ਲਓ ਜੀ ਦੋ ਦੀ ਸਮਾਪਤੀ ਹੈ ਵੀਰੇ 4 ਰਨ ਜੀ ਦੋ ਦੀ ਸਮਾਪਤੀ ਹੈ ਰਨ 4 ਹੈ ਇਹ ਮੈਨੂੰ ਆਪਦੇ ਉਸਤਾਦ ਨਾਲ ਗੱਲ ਕਰਦਾ ਉਹਨਾਂ ਨੀਲੇ ਨਾਲ ਆਸ਼ਮਨੀ ਜੁਰਮਾਨਾ ਕਰ ਦੇਣਾ ਵੀਰੇ ਤੇਰੀ ਮੈਚ ਫੀਸ ਕੱਟ ਲੈਣੀਆਂ ਸੀ 4 ਰਨ ਵੀਰੇ ਪਾਣੀ ਪਹੁੰਚਦਾ ਕਰ ਦਿਓ ਗਰਾਊਂਡ ਦੇ ਵਿੱਚ ਪਾਣੀ ਜਿਹੜਾ ਵੀਰੇ ਜ਼ਰੂਰ ਪਹੁੰਚਦਾ ਕਰ ਦਿਓ ਗਰਾਊਂਡ ਦੇ ਵਿੱਚ ਬੇਨਤੀ ਹੈ ਜੀ ਤੇ ਸਾਹਮਣੇ ਵੇਖਾਂਗੇ ਵੀ ਅਗਲਾ ਓਵਰ ਕਹਿੰਦੇ ਆਪਣੀ ਟੀਮ ਦੇ ਲਈ ਗੈਰੀ ਕਰੇਗਾ ਕਹਿੰਦੇ ਮੋਗੇ ਵਾਲਾ ਪਹਿਲਾ ਓਵਰ ਕਹਿੰਦੇ ਹਨ ਸਿਰੇ ਦਾ ਕੀਤਾ ਨੌਜਵਾਨ ਨੇ ਆਪਣੀ ਟੀਮ ਦੇ ਲਈ ਤੇ ਅਗਲਾ ਓਵਰ ਵੇਖਾਂਗੇ ਵੀ ਕਹਿੰਦੇ ਕਿਹੋ ਜਿਹਾ ਕਮਾਲ ਕਰੇਗਾ ਕੈਰੀ ਵੀਰੇ ਪਾਣੀ ਭੇਜ ਦਿਓ ਜੀ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਬੇਨਤੀ ਹੈ ਜੀ ਕਿਰਪਾ ਕਰਕੇ ਹੈਲੋ ਪਾਣੀ ਜਿਹੜਾ ਪਹੁੰਚਦਾ ਕਰਦੇ ਜੀ ਨਾਲ ਹੀ ਸਾਡਾ ਵੀਰ ਮੰਗਾ ਘੋਲੀਆ ਕਹਿੰਦਾ ਵੀ ਜੇਕਰ ਚਾਹੇ ਚੌਕਿਆਂ ਦੀ ਐਂਟਰੀ ਲੈ ਚਾਹੇ ਛੱਕਿਆਂ ਦੀ ਚਾਹੇ ਵਿਕਟਾਂ ਦੀ ਆਪਾਂ ਕਹਿੰਦਾ ਵੀ 100-100 ਦੇ ਵੱਡੇ ਮਾਣ ਦੇਵਾਂਗੇ ਸਾਡਾ ਵੀਰ ਮੰਗਾ ਘੋਲੀਆ ਦੋਨੇ ਟੀਮਾਂ ਦੇ ਵੱਲੋਂ ਚਾਹੇ ਚੌਕਿਆਂ ਦੀ ਚਾਹੇ ਛੱਕਿਆਂ ਦੀ ਚਾਹੇ ਵਿਕਟਾਂ ਦੀ ਐਂਟਰੀ ਲੱਗ ਜਾਵੇ ਤੇ ਸਾਹਮਣੇ ਵੇਖਾਂਗੇ ਆ ਕਹਿੰਦੇ ਗੈਰੀ ਦੀ ਬਾਲ ਤੇ ਸਾਹਮਣੇ ਕਹਿੰਦੇ ਖੇਡਿਆ ਵਾਲਾ ਸ਼ਾਟ ਵੇਖਾਂਗੇ ਜੱਸੀ ਦਾ ਤੇ ਰਨ ਕਹਿੰਦੇ 1-2 ਲਓ ਜੀ 2 ਰਨ ਦਾ ਵਾਧਾ ਕਹਿੰਦੇ ਘੋਲੀਏ ਦੀ ਟੀਮ ਲਈ ਕਰ ਗਿਆ ਆ ਵੇਖਾਂਗੇ ਵੀ ਜੱਸੀ ਕਹਿੰਦੇ ਘੋਲੀਏ ਵਾਲਾ ਇਹ ਵੀ ਕਹਿੰਦੇ ਵਧੀਆ ਖਿਡਾਰੀ ਆ ਕਹਿੰਦੇ ਕੁਆਟਰ ਫਾਈਨਲ ਦੇ ਵਿੱਚ 46 ਰਨ ਦੀ ਕਹਿੰਦੇ ਨਟ ਆਊਟ ਬਹੁਤ ਹੀ ਵਧੀਆ ਬਾਰੀ ਖੇਡੀ ਸੀ ਪਰ ਜੱਸੀ ਦਾ ਨੌਜਵਾਨ ਗੱਲ ਦਾ ਕਹਿੰਦੇ ਆ ਮੈਚ ਤੇ ਖੜੀ ਹੈ ਜੇ ਆ ਮੈਚ ਆਪਣੀ ਟੀਮ ਨੂੰ ਜਿਤਾਉਣਾ ਕਹਿੰਦੇ ਸਵਾਦ ਤਾਂ ਫੇਰ ਆਵੇਗਾ ਹੁਣ ਵੇਖਾਂਗੇ ਵੀ ਸਾਹਮਣੇ ਅਗਲੀ ਬਾਲ ਆ ਕਹਿੰਦੇ ਮੁੰਡਾ ਮੋਗੇ ਵਾਲਾ ਵੇਖਾਂਗੇ ਵੀ ਸੋਹਣੀ ਸਲੋਰ ਬਾਲ ਦੇ ਸਾਹਮਣੇ ਕਵਰ ਦੇ ਵਿੱਚ ਖੇਡਿਆ ਸ਼ਾਟ ਪਰ ਕਹਿੰਦੇ 1 ਰਨ ਦਾ ਵਾਧਾ ਲਓ ਰਨ ਕਹਿੰਦੇ ਪਰ 1 ਹੀ ਹੈ
ਲਓ ਜੀ ਸਾਹਮਣੇ ਵੇਖਾਂਗੇ ਵੀ ਸੋਹਣਾ ਮੈਚ ਕਹਿੰਦੇ ਦੋਨਾਂ ਟੀਮਾਂ ਦਰਮਿਆਨ ਆ ਅਗਲੀ ਬਾਲ ਵੇਖਾਂਗੇ ਫਿਰ ਕਹਿੰਦੇ ਗੈਰੀ ਦੀ ਤੇ ਸਾਹਮਣੇ ਰਾਜਵੀਰ ਨੇ ਕਹਿੰਦੇ ਸੋਹਣਾ ਕੱਟ ਸ਼ਾਟ ਖੇਡਿਆ ਸੀ ਪਰ ਕਹਿੰਦੇ ਸੋਹਣੀ ਫੀਲਡਿੰਗ ਜੈਡ ਨੇ ਕੀਤੀ ਹੈ ਤਿੰਨ ਰਨ ਸੇਵ ਕੀਤੇ ਆਪਣੀ ਟੀਮ ਲਈ ਇੱਕ ਰਨ ਦਾ ਵਾਧਾ ਕਹਿੰਦੇ ਖੇਡ ਦੇ ਮੈਦਾਨ ਵਿੱਚ ਘੋੜੀਏ ਦੀ ਟੀਮ ਲਈ ਹੋ ਗਿਆ ਆ ਕਹਿੰਦੇ ਰਾਜਵੀਰ ਇੱਕ ਰਨ ਦਾ ਵਾਧਾ ਕਰਕੇ ਆਪਣੀ ਟੀਮ ਦੇ ਲਈ ਹੁਣ ਸਾਹਮਣੇ ਅਗਲੀ ਬਾਲ ਫਿਰ ਗੈਰੀ ਨੇ ਕਰ ਰਿਹਾ ਜੱਸੀ ਸਾਹਿਬ ਨੌਜਵਾਨਾਂ ਤਕੜਾ ਹੋ ਕਹਿੰਦੇ ਤਕੜਾ ਹੋ ਕੇ ਖੇਡਣਾ ਪਵੇਗਾ ਜੱਸੀ ਸਾਹਿਬ ਜੇ ਮੈਚ ਨੂੰ ਤੂੰ ਜਿੱਤਣਾ ਕਹਿੰਦੇ ਗੱਲਾਂ ਚੌਕੇ ਛੱਕਿਆ ਨਾ ਕਰਨੀਆਂ ਪੈਣੀਆਂ ਜੇ ਮੈਚ ਨੂੰ ਜਿੱਤਣਾ ਗੱਲਾਂ ਕਹਿੰਦੇ ਚੌਕੇ ਛੱਕਿਆ ਨਾ ਕਰਨੀਆਂ ਪੈਣੀਆਂ ਪਰ ਆ